नक्शा पास किया हुआ सर ए बारे थोड़ी जानकारी चाहिए नक्शा हैगा ये तानवे वटा नौ तुसी पास किया पांच सौ सतानवे वटा है नागा पांच सौ सतानवे वटा एक है नक्शा कि पाया हो नंबर पवाया हुआ तानवे वटा नौ इथे दस साल पुराना कब्ज है नहीं फाइल कोई गल नहीं इथे फाइल मेरे को ए पहला तो मेनू ए दसो भी की किया रद्द करता रद्द कदो किया जदो इस नक्शे नु असी कढ़ाया इस नक्शे तुहानू बारी बारी फोन किते फिर तुसी क्या जी असी एमी नु लेके आवांगे तुहानू समझा के जावांगे वी ये नक्शा ठीक है फिर तुहाडे तो मंगिया गया कि तुसी लिख के दियो ये नक्शा ठीक है ओ तो बाद तुसी ये नक्शा रद्द करते तुसी मन गए वी ये नक्शा रद्द किया गलत पास हो गया सी ए गलत किवें पास होया जदो तुसी आ एरिया पास किया जेड़ा पांच सौ सतानवे वटा एक काठ नवटा नौ दे विच कि उथे साडा जेड़ा बिल्डिंग इंस्पेक्टर आ ओ ए देख के नहीं आया ए रेजिडेंशियल एरिया है असि रेजिडेंशियल एरिया दे विच की पास कर रहे हैं कमर्शियल लैंड दूजे नंबर उते ए लैंड शामलाट है पास की नहीं कीती हुई असि ए कमेटी दे प्रधान दी प्रधान दे सौरा साहब दे नाम उते की नाम है जी इन्हां दा कि इन्हां दी जीत सिंह पुत्र हरी सिंह हरिया जीत सिंह पुत्र काट बटे नौ है ए दस साल पुराना पहला ता जे किसी बंदे ने शामलाट दी जां सरकारी एक इंच भी जमीन दबी होवे ओ चोण नहीं एसडीएम साहब लड़ सकदा ओ बंदा चोण नहीं लड़ सकदा दस साल दा शामलाट दी जमीन उत्ते कब्जा करके इन्हां ने शोरूम बनाए हुए है फिर की होया हुण ईओ साहब आए ते साइन ईओ साहब तुहाडे आ ए च तुसी भी आओगे अमित जी सरकार ईमानदार है कि तुसी इस दुनिया च रह रहे हो भी मैनू ए नहीं समझ आउंदा भी जिहड़ी एसडीएम साहब अकाली दल पार्टी है ए की चाहुंदी है होर पंजाब दे लोकां ने इन्हां ने चंगी बनाती है इत्थे रह गए ने इन्नी क जगह उत्ते भी ए की चाहुंदे ने इलैक्शन इन्हां ने किवें लड़ लई लोकां दीआं शामलाटां दीआं जमीनां दब के तुसी इन्हां दा साथ दे रहे हो की इहदे ते स्पष्टीकरण मैं मेरा तां तां जिहड़ा शामलाट है जी उहदा इन्हां दा 12 13 साल दा पीपी एक्ट दा ऑलरेडी केस कर रहे हैं जी अपने एडी साहब को हाँ मेनू पता केस चल दे एते ते इना दा केस चल दे दे विच असी आन जेड़ा नक्शा वो पास किता फिर एदे ते पिछे इना दे किराएदार जेड़ा बैठा ना ओदी वीडियो बाहर आई सी भी ए सारी इलीगल है देखो दस साल दी पिछलियां सरकारां इते बोलियां नहीं पिछलियां सरकारां नहीं बोलदियां क्योंकि खाना उहनां ने तां ओह तां थोनू भी खवा दिंदियां आप भी खांदियां ने पर हुण सरकार बदली है ना ज्यादा हुण तुहानूं इह होणा वी उत्ते किहड़ा कोई हैगा सानूं किहड़ा कोई पुछण वाला असीं खुल्ले आम जिन्ने फट्टे चकणे उन्ने फट्टे चकांगे सिर्फ इह केस नहीं जी इह केस तां ओह आ जिहड़ा विद सबूत आ जिथे तुहाडे साइन ने ते तुसीं इह गलत नक्शा पास कीता ते कमेटी दे प्रधान ने करवाया ठीक है जी दूजे नंबर उत्ते इह इक केस नहीं आ इक केस होवे तां चल जाणा हर जिन्निया इथे खानपुर खानपुर कोई गल नहीं खानपुर वार्ड नंबर दो च जम्मू अपार्टमेंट है
ਹਾਈਵੇ ਦੇ ਉੱਤੇ ਜਮੁਨਾ ਜਮੁਨਾ ਅਪਾਰਟਮੈਂਟ ਹੈ ਹਾਈਵੇ ਤੇ ਇਲੀਗਲ ਕੰਸਟਰਕਸ਼ਨ ਚੱਲਦੀ ਪਈ ਹੈ ਠੀਕ ਹੈ ਜੀ ਵਾਰਡ ਨੰਬਰ 6 ਚ ਸਿਟੀ ਹਾਰਡ ਦੇ ਵਿੱਚ ਬਰਸਾਤੀ ਨਾਲੇ ਦੇ ਉੱਪਰ ਕੰਸਟਰਕਸ਼ਨ ਚੱਲਦੀਆਂ ਉੱਪਰ ਕੰਸਟਰਕਸ਼ਨ ਹੋ ਗਈ ਤੁਸੀਂ ਤੇ ਕਾਫੀ ਪੁਰਾਣੇ ਇੱਥੋਂ ਬਰਸਾਤੀ ਨਾਲੇ ਅਸੀਂ ਨਹੀਂ ਛੱਡੇ ਠੀਕ ਹੈ 44 ਤੋਂ 22 ਫੁੱਟ ਜਗ੍ਹਾ ਛੱਡਣੀ ਹੁੰਦੀ ਹੈ 44 22 ਫੁੱਟ ਦੇ ਬਰਸਾਤੀ ਨਾਲੇ ਕਿੰਨੇ ਦੇ ਰਹੇਗੇ 12 ਫੁੱਟ ਦੇ ਕਿਸ ਕਿਸ ਘਪਲੇ ਦੀ ਮੈਂ ਤੁਹਾਡੀ ਅਮਨ ਸਿਟੀ ਦਾ ਘਪਲਾ ਦੱਸਾਂ ਕਿ ਤੁਹਾਡਾ ਮੈਂ ਕਿਹੜੀ ਕਿਹੜੀ ਵਾਰਡ ਨੰਬਰ 20 ਦਾ ਦੱਸਾਂ ਜਿੱਥੇ ਹਰ ਥਾਂ ਬਰਸਾਤੀ ਚੋ ਉੱਤੇ ਪਾਈ ਹੋਈ ਹੈ ਜਾਂ ਗਿਲਕੋ ਦੇ ਘਪਲੇ ਗਣਾਵਾਂ ਜਾਂ ਪ੍ਰਾਈਮ ਸਿਟੀ ਦੇ ਘਪਲੇ ਗਣਾਵਾਂ ਕਿਹਦੇ ਕਿਸ ਕਿਸ ਘਪਲੇ ਦੇ ਦੁਸ਼ਹਿਰਾ ਗਰਾਊਂਡ ਦੇ ਨੇੜੇ ਫਲੈਟ ਬਣ ਰਹੇ ਆ ਹਰ ਥਾਂ ਘਪਲਾ ਕਿੱਥੇ ਕਿੱਥੇ ਫੌਜੀ ਕਲੋਨੀ ਹੋਗੀ ਚੰਡੀਗੜ੍ਹ ਇਨਕਲੇਵ ਆ ਕਿੱਥੇ ਮੇਰੇ ਕੋਲ ਸਾਰਿਆਂ ਦਾ ਤੁਹਾਡਾ ਹਿਸਟਰੀ ਨਿਕਲੇ ਹੋਣੀ ਬਚਣਾ ਕਿਸੇ ਪਾਸੇ ਨੀ ਤੁਸੀਂ ਤਾਂ ਗੱਲ ਇਹ ਤੁਹਾਡੇ ਸਾਈਨ ਆ ਉਹਨਾਂ ਤੇ ਸਬੂਤ ਨੇ ਖਰੜ ਖਰਾਬ ਕਿਵੇਂ ਹੋਇਆ ਤੁਹਾਨੂੰ ਪਤਾ ਸੜਕ ਟੁੱਟੀ ਬਣ ਗਈ ਮੀਡੀਆ ਭਰਾ ਨੇ ਮੀਡੀਆ ਭਰਾ ਖੜੇ ਆ ਪੰਜਾਬ ਸੁਣ ਰਿਹਾ ਸੜਕ ਟੁੱਟੀ ਬਣ ਗਈ ਹੈ ਸੜਕ ਤਾਂ ਨਵੀਂ ਬਣਾ ਦਾਂਗੇ ਜਿੱਥੇ ਤੁਸੀਂ ਗਲਤ ਕਲੋਨੀ ਬਣਵਾਤੀ ਉਹ ਕਲੋਨੀ ਦਾ ਅਸੀਂ ਕਰਾਂਗੇ ਕੀ ਜਿੱਥੇ ਲੋਕਾਂ ਨੂੰ ਆਪਦੇ ਘਰ ਜਾਣ ਵਾਸਤੇ ਵਹੀਕਲ ਬਾਹਰ ਪਾਰਕ ਕਰਨਾ ਪਵੇ ਅੰਦਰ ਕਿਲੋਮੀਟਰ ਤੁਰ ਕੇ ਜਾਣਾ ਪਵੇ ਜਿੰਨੀਆਂ ਚੋਆਂ ਖਰੜ ਚੋਂ ਨਿਕਲਦੀਆਂ ਸੀ ਉਹਨਾਂ ਉੱਤੇ ਫਲੈਟ ਬਣਵਾਤੇ ਅੱਧੇ ਪੈਸੇ ਤੁਸੀਂ ਅੱਧੇ ਪੈਸੇ ਉਹਨਾਂ ਦੇ ਇਹ ਕੁਛ ਚਲਾ ਕੇ ਇਲੀਗਲ ਨਕਸ਼ੇ ਪਾਸ ਕਰਵਾਈ ਜਾਂਦੇ ਆ ਇਲੀਗਲ ਕੰਸਟਰਕਸ਼ਨ ਚੱਲੀ ਜਾਂਦੀ ਆ ਅਰੇ ਸਰਕਾਰ ਬਦਲ ਗਈ ਆ ਲੋਕਾਂ ਨੇ ਵੋਟਾਂ ਬਦਲਾਅ ਨੂੰ ਪਾਈਆਂ ਸਰ ਲੋਕ ਸਾਨੂੰ ਬੋਲਦੇ ਨੇ ਐਡ ਖਰੜ ਦਾ ਬੁਰਾ ਹਾਲ ਕਰਤਾ ਇੱਥੇ ਇਲੀਗਲ ਕੰਸਟਰਕਸ਼ਨਾਂ ਕਰ ਕਰਕੇ ਰੋਡਾਂ ਉੱਤੇ ਸ਼ੋਰੂਮ ਆ ਸਾਹਮਣੇ ਰੋਡ ਉੱਤੇ ਸ਼ੋਰੂਮ ਪਾਸ ਕੀਤੇ ਨੇ ਵਾਰਡਾਂ ਦੇ ਵਿੱਚ ਪਿੱਛੇ ਕਿੰਨੇ ਫੁੱਟ ਜਗ੍ਹਾ ਛੱਡਣੀ ਆ ਉਹ ਕੋਈ ਫੁੱਟ ਦਾ ਤੁਸੀਂ ਜਗ੍ਹਾ ਦਾ ਨਹੀਂ ਦੇਖਦੇ ਜਿੱਥੇ ਕਿਤੇ ਮੈਨੂੰ ਮੈਂ ਅੱਜ ਹੁਣ ਡਾਟਾ ਕਢਵਾ ਕੇ ਤੁਹਾਨੂੰ ਦੱਸ ਦਿੰਦੀ ਆ ਵੀ ਤੁਸੀਂ ਕਿੰਨੀਆਂ ਕਲੋਨੀਆਂ ਦੇ ਵਿੱਚ ਉੱਥੇ ਪਾਰਕ ਦੀ ਜਗ੍ਹਾ ਉੱਥੇ ਸੀਵਰੇਜ ਵੀ ਪੈਣਾ ਉੱਥੇ ਮੋਟਰ ਦਾ ਵੀ ਪਾਣੀ ਦਾ ਵੀ ਕਨੈਕਸ਼ਨ ਚਾਹੀਦਾ ਕਿੰਨੀਆਂ ਦੇ ਵਿੱਚ ਜਿੱਥੇ ਪਾਰਕ ਦੀ ਜਗ੍ਹਾ ਉੱਥੇ ਮਿਲੀ ਭੁਗਤ ਕਰਕੇ ਨਕਸ਼ਾ ਅਸੀਂ ਪਾਸ ਕਰਨਾ ਨਿਗਾਹ ਅਸੀਂ ਰੱਖਣਾ ਨੋਟਿਸ ਅਸੀਂ ਕੱਢਣਾ ਕਿੰਨੀਆਂ ਜਗ੍ਹਾ ਦੇ ਵਿੱਚ ਪਾਰਕ ਦੀ ਥਾਂ ਉੱਤੇ ਵੀ ਕੰਸਟਰਕਸ਼ਨ ਹੋ ਗਈ ਕਿੰਨੀਆਂ ਥਾਵਾਂ ਉੱਤੇ ਜਿਹੜੀ ਕੋਈ ਲੋਕਾਂ ਨੂੰ ਸਹੂਲਤ ਦੇਣੀ ਹੁੰਦੀ ਹੈ ਮੁੜ ਕੇ ਲੋਕ ਕਹਿੰਦੇ ਅਸੀਂ ਕਰੀਏ ਇਹ ਤਾਂ ਇੱਕ ਮੇਰੇ ਵਾਰਡ ਦੇ ਵਿੱਚ ਵੀ ਸ਼੍ਰਿਆਮ ਹੋਇਆ ਜੀ ਆਪਣਾ ਦਸ਼ਮੇਸ਼ ਨਗਰ ਦੇ ਵਿੱਚ ਪੈਂਦਾ ਜੀ 5 ਨੰਬਰ ਵਾਰਡ ਉੱਥੇ ਤਰਕੋਣਾ ਪਾਰਕ ਛੱਡਿਆ ਹੋਇਆ ਤਾ ਜੀ ਮੈਂ ਆਪਣੇ ਪਹਿਲਾਂ ਉਹਦੇ ਅਫਸਰ ਸਾਹਿਬਾਂ ਤੇ ਮੈਂ ਉਹਨੂੰ ਦੱਸਿਆ ਮੈਂ ਜੀ ਆ ਪਾਰਕ ਦੀ ਜਗ੍ਹਾ ਜੀ ਬਿਲਡਰ ਉੱਤੇ ਪਲਾਟ ਵਿੱਚ ਵੀ ਨਕਸ਼ੇ ਨਾ ਪਾਸ ਕਰਿਓ 15 ਦਿਨਾਂ ਬਾਅਦ ਉੱਥੇ ਇਕੱਠ ਹੁੰਦਾ ਜੀ ਲੋਕ ਹੁੰਦੇ ਆ ਸਾਨੂੰ ਵੀ ਬੁਲਾਉਂਦੇ ਆ ਲੋਕ ਉੱਥੇ ਵੀ ਤੁਸੀਂ ਮੁਹਤਬਰ ਬੰਦੇ ਹੋ ਜੀ ਇਹਨੂੰ ਰੋਕੋ ਅਸੀਂ ਅਫਸਰਾਂ ਨੂੰ ਕਿਹਾ ਜੀ ਇਹਦੇ ਨਕਸ਼ੇ ਨਾ ਪਾਸ ਕਰੋ 3 ਪਲਾਟਾਂ ਉੱਤੇ ਨਕਸ਼ੇ ਪਾਸ ਹੋ ਗਏ ਉਰੇ ਆ ਕੇ ਕਿਆ ਕਹਿੰਦੇ ਜਾਂ ਤਾਂ ਸਾਨੂੰ ਐਫੀਡੈਵਿਟ ਦਿਓ ਵੀ ਉਹ ਪਾਰਕ ਦੀ ਜਗ੍ਹਾ ਜੀ ਕੋਈ ਮਤਲਬ ਕਿ ਹੋਈ ਨਹੀਂ ਜਿਹੜੇ ਸ਼ਿਕਾਇਤ ਕਰਦੇ ਆ ਜੀ ਮੈਂ ਦੱਸਦੇ ਆ ਤਾਂ ਉਹ ਸਿੱਧਾ ਉਹਨੂੰ ਕਹਿੰਦੇ ਵੀ ਐਮਸੀ ਤੁਹਾਨੂੰ ਮਤਲਬ ਐਮਸੀ ਵੀ ਸ਼ਿਕਾਇਤ ਨਹੀਂ ਕਰ ਸਕਦਾ ਜੀ ਤੁਸੀਂ ਗੱਲ ਕਰੋ ਉਹਨਾਂ ਨੂੰ ਵੀ ਉੱਥੇ ਨਕਸ਼ਾ ਮੈਂ ਭਿਉਰਾ ਜੀ ਸੀਗੇ ਜੀ ਉਹਨਾਂ ਨੂੰ ਕਿਹਾ ਮੈਂ ਕਿਹਾ ਸਰ ਵੀ ਇੱਥੇ ਪਾਰਕ ਦੀ ਜਗ੍ਹਾ ਜੀ ਆ ਨਕਸ਼ਿਆਂ ਦੇ ਵਿੱਚ ਅਪਰੂਵਡ ਪਾਰਕ ਲੱਗਿਆ ਹੋਇਆ ਵੀ ਇਹਦੇ ਨਕਸ਼ੇ ਨਾ ਪਾਸ ਕਰੋ 15 ਦਿਨਾਂ ਬਾਅਦ ਮੈਂ ਕਿਹਾ ਸਰ ਉੱਥੇ ਨਕਸ਼ੇ ਕਹਿੰਦੇ ਅਮਨ ਜੀ ਉਹਦਾ ਐਫੀਡੈਵਿਟ ਤਾਂ ਕੋਈ ਆਇਆ ਨਹੀਂ ਹੋਈ ਵੀ ਇਹ ਪਾਰਕ ਹੈ ਜੀ ਨਕਸ਼ਿਆਂ ਦੇ ਵਿੱਚ ਪਾਰਕ ਤੁਸੀਂ ਇਹ ਦੇਖ ਲਓ ਵੀ ਇੱਕ ਤਾਂ ਹੁੰਦਾ ਨਾ ਵੀ ਇੱਕ ਅੱਧੀ ਗਲਤੀ ਜਿਹੜੇ ਆਪਾਂ ਕੰਮ ਕਰ ਰਹੇ ਆ ਨਾ ਇਹ ਗਲਤੀਆਂ ਨਹੀਂ ਆ ਇਹ ਗੁਨਾਹ ਹੈ ਜਿਹੜੀ ਗਲਤ ਕੰਸਟਰਕਸ਼ਨ ਹੋ ਗਈ ਸ਼ਹਿਰ ਦਾ ਨੁਕਸਾਨ ਹੋਇਆ ਪੰਜਾਬ ਦਾ ਨੁਕਸਾਨ ਹੁੰਦਾ ਜੀ ਜਦੋਂ ਇੱਕ ਸ਼ਹਿਰ ਗਲਤ ਨਕਸ਼ੇ ਤੇ ਬਸ ਗਿਆ ਨਾ ਉਹ ਸ਼ਹਿਰ ਨੂੰ ਅਸੀਂ ਕੁਝ ਕਰ ਨਹੀਂ ਸਕਦੇ ਆ ਦੇਖੋ ਜੀ ਆ ਪਾਰਕ ਛੱਡਿਆ ਹੋਇਆ ਜੀ ਪਲਾਨ ਦੇ ਵਿੱਚ ਪਾਰਕ ਹੈ ਇੱਥੇ 3 ਪਲਾਟ ਕੱਟ ਕੇ ਅਗਲੇ ਨੇ ਆਪਣਾ 4 ਪਾਰਕ ਦੀ ਪਲਾਟ ਕੱਟਿਆ ਗਿਆ ਕਿ ਉਹ ਸਾਡੇ ਧਿਆਨ ਤੋਂ ਬਾਹਰ ਹੈ ਹਲੇ ਵੀ ਇੱਥੇ ਇਲੀਗਲ ਕੰਸਟਰਕਸ਼ਨਾਂ ਚੱਲ ਰਹੀਆਂ ਕਿ ਉਹ ਸਾਡੇ ਧਿਆਨ ਤੋਂ ਬਾਹਰ ਨੇ ਸਾਰੇ ਪਾਰਕਾਂ ਦੇ ਵਿੱਚ ਮੈਂ ਹੁਣ ਵਾਲੇ ਤੁਹਾਨੂੰ ਆ ਹੁਣ ਵਾਲਾ ਤਾਜ਼ਾ ਰਿਪੋਰਟ ਦੇ ਕੇ ਤੇ ਹਟੀ ਹਾਂ ਇੱਕ ਪਟਵਾਰੀ ਸਾਹਿਬ ਨੂੰ 1 ਮਿੰਟ ਰੁਕੋ ਤੁਹਾਨੂੰ ਲੱਗਦਾ ਹੋਣਾ ਵੀ ਸ਼ਾਇਦ ਕਿਤੇ ਸਾਰੇ ਚੁੱਪ ਕਰ ਜਾਣਗੇ ਸਾਡਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਜੀ ਅਸੀਂ ਕਿਸੇ ਗੱਲੋਂ ਕਾਣੇ ਨਹੀਂ ਹੈਗੇ ਵੀ ਸਾਡੇ ਉੱਤੇ ਕੋਈ ਦੋਸ਼ ਲੱਗ ਜੂਗਾ ਠੀਕ ਹੈ ਜੀ ਤੇ ਤੁਸੀਂ ਇਹ ਜਿਹੜੇ ਕੰਮ ਕੀਤੇ ਨੇ ਇਹ ਗੁਨਾਹ ਨੇ ਇਹ ਇੱਕ ਸ਼ਹਿਰ ਦਾ ਪਰਮਾਨੈਂਟ ਨਕਸ਼ਾ ਖਰਾਬ ਹੁੰਦਾ ਲੋਕਾਂ ਨੂੰ ਉਹ ਤੋਂ ਬਾਅਦ ਜੋ ਮੁਸ਼ਕਲਾਂ ਆਉਂਦੀਆਂ ਜੋ ਦਿੱਕਤਾਂ ਆਉਂਦੀਆਂ ਨਕਸ਼ੇ ਲੋਕ ਕੱਟੀ ਜਾਂਦੇ ਨੇ ਰਜਿਸਟਰੀਆਂ 2-2 ਬੰਦਿਆਂ ਦੀਆਂ ਕੀਤੀਆਂ ਹੋਈਆਂ ਕਿਤੇ ਪਾਰਕ ਨਹੀਂ ਹੈਗਾ ਉਹ ਬੁਰਾ ਹਾਲ ਹੈ ਖਰੜ ਦਾ ਮੇਨ ਸ਼ਹਿਰ ਹੈ ਪੰਜਾਬ ਦਾ ਮੋਹਾਲੀ ਜ਼ਿਲ੍ਹਾ ਇਹ ਨਾਲ ਚੰਡੀਗੜ੍ਹ ਲੱਗਦਾ ਚੰਡੀਗੜ੍ਹ ਦੇ ਨਕਸ਼ੇ ਕਰਕੇ ਇੱਕ ਵੀ ਵਧੀਆ ਨਕਸ਼ਾ ਬਣਿਆ ਹੋਇਆ ਪੂਰੇ ਦੁਨੀਆਂ ਚ ਗੱਲ ਹੁੰਦੀ ਹੈ ਤੇ ਇੱਥੇ ਅਸੀਂ ਆਪਦੇ ਬੈਨੀਫਿਟ ਲਈ ਆਪਦੇ ਪੰਜਾਬ ਨੂੰ ਖਰਾਬ ਕੀਤਾ ਆਪਦੇ ਏਰੀਏ ਨੂੰ ਅਸੀਂ ਕੋਈ ਕੰਮ ਕਰ ਸਕਦੇ ਆ ਸਾਨੂੰ ਸਰਕਾਰ ਨੇ ਜ਼ਿੰਮੇਵਾਰੀਆਂ ਲਾਈਆਂ ਹੋਈਆਂ ਨੇ ਤੁਸੀਂ ਅਸੀਂ ਇਹੀ ਕੰਮ ਕਰਨੇ ਨੇ ਕਿ ਅਸੀਂ ਲੋਕਾਂ ਦੇ ਆਪਦਾ ਢਿੱਡ ਬੰਨ ਕੇ ਕਿਤੇ ਫਲੈਟ ਲਿਆ ਹੁੰਦਾ ਕਿਤੇ ਘਰ ਬਣਾਇਆ ਹੁੰਦਾ ਮੁੜ ਕੇ ਬਿਲਡਰ ਉਹਨਾਂ ਨੂੰ ਪਰੇਸ਼ਾਨ ਕਰਕੇ ਉਹ ਜਾਂਦਾ ਤੇ ਅਸੀਂ ਸਪੋਰਟ ਕਰ ਰਹੇ ਹਾਂ
ਵੀ ਕੋਈ ਲੋੜ ਨੀ ਪਾਰਕ ਬਣਾਉਣ ਦੀ ਕੀ ਲੋੜ ਹੈ ਇੱਥੇ ਚਾਰ ਬਿਲਡਿੰਗਾਂ ਤੁਸੀਂ ਖੜੀਆਂ ਕਰ ਲਓ ਵਧੀਆ ਤੁਹਾਨੂੰ ਵੀ ਕਮਾਈ ਹੋ ਜਾਣੀ ਨਾਲੇ ਸਾਨੂੰ ਕਮਾਈ ਹੋ ਜਾਣੀ ਮੈਥੋਂ ਕੁਛ ਨੀ ਲੁਕਿਆ ਜੀ ਜੇ ਤੁਸੀਂ ਕਹੋਗੇ ਵੀ ਮੈਥੋਂ ਕੁਛ ਲੁਕਿਆ ਹੋਇਆ ਜਾਂ ਮੈਨੂੰ ਕੁਛ ਪਤਾ ਨਹੀਂ ਆ ਮੈਨੂੰ ਕੱਲੇ ਕੱਲੇ ਦਾ ਪਤਾ ਹੈ ਮੈਂ ਤੁਹਾਨੂੰ ਸਾਰਿਆਂ ਨੂੰ ਮੌਕਾ ਦਿੱਤਾ ਮੈਂ ਨਹੀਂ ਚਾਹੁੰਦੀ ਤੁਹਾਨੂੰ ਇਹ ਸਮਝਣਾ ਪੈਣਾ ਜਿੰਨੇ ਆਫੀਸਰਸ ਨੇ ਜਿੰਨੇ ਅਧਿਕਾਰੀ ਆ ਸਰਕਾਰ ਬਦਲ ਗਈ ਹੈ ਇਮਾਨਦਾਰੀ ਨਾਲ ਚੱਲਣਾ ਪੈਣਾ ਜੀ ਕੋਈ ਹੱਲ ਹੈ ਨੀ ਸਾਡੇ ਕੋਲੇ ਇਮਾਨਦਾਰੀ ਨਾਲ ਚੱਲੇ ਬਿਨਾਂ ਆਪਾਂ ਪੰਜਾਬ ਦੇ ਇੱਥੋਂ ਦੇ ਰਹਿਣ ਵਾਲੇ ਆ ਜੀ ਸਾਡਾ ਪੰਜਾਬ ਖਰਾਬ ਹੁੰਦਾ ਕੋਈ ਬਾਹਰੋਂ ਨੀ ਕੋਈ ਖਰਾਬ ਹੁੰਦਾ ਲੋਕ ਇੱਥੇ ਆ ਕੇ ਓਵਰਫਲੋ ਹੁੰਦਾ ਪਾਣੀ ਦੇ ਦਿਨਾਂ ਚ ਓਵਰਫਲੋ ਹੁੰਦਾ ਖਰੜ ਦੇ ਲੋਕਾਂ ਦੇ ਘਰਾਂ ਚ ਟਾਇਲਟ ਵਾਲਾ ਪਾਣੀ ਜਾਂਦਾ ਉਹ ਕਿਉਂ ਜਾਂਦਾ ਕਿਉਂਕਿ ਜਿੰਨੀਆਂ ਚੋਆਂ ਨਿਕਲੀਆਂ ਸੀ ਸਾਰਿਆਂ ਦੇ ਫਲੈਟ ਬਣ ਗਏ ਫਲੈਟ ਅਗਲੇ ਨੇ ਕਲੋਨੀ ਪਾਸ ਕਰਾਈ ਹੋਈ ਹੈ 100 ਫਲੈਟਾਂ ਦੀ ਅੱਗੇ ਪਲਾਟ ਕੱਟ ਕੱਟ ਖਰੀਦੇ 500 ਫਲੈਟ ਬਣਾਏ ਸੀਵਰੇਜ ਉਹ 500 ਫਲੈਟਾਂ ਵਾਲਾ 100 ਫਲੈਟਾਂ ਲਈ ਸੀਵਰੇਜ ਪਾਸ ਕਰਾਇਆ ਨਾ ਸਹੂਲਤ 500 ਫਲੈਟ ਨੂੰ ਮਿਲ ਰਹੀ ਹੈ ਪਾਣੀ ਦਾ ਕਨੈਕਸ਼ਨ ਪਾਣੀ ਕਿਉਂ ਪ੍ਰੋਬਲਮ ਆ ਰਹੀ ਹੈ ਕਿਉਂਕਿ ਅਸੀਂ ਕਨੈਕਸ਼ਨ ਇਹਨਾਂ ਨੂੰ ਵੀ ਦੇਈ ਜਾਂਦੇ ਅਸੀਂ ਇਹਨਾਂ ਨੂੰ ਇਹ ਕਹਿਣਾ ਵੀ ਆਪਣੀ ਮੋਟਰ ਲਵੋ ਆਪਣਾ ਸੀਵਰੇਜ ਬਣਾਓ ਅਸੀਂ ਇੱਥੋਂ ਕਈ ਬਿਲਡਰਾਂ ਨੂੰ ਜਿਹੜੇ ਸਰਕਾਰ ਤਾਲੁਕਾਤ ਰੱਖਦੇ ਨੇ ਕਮੇਟੀਆਂ ਦੇ ਨਾਲ ਅਸੀਂ ਉਹਨਾਂ ਨੂੰ ਇੱਟਾਂ ਸੜਕਾਂ ਸਰਕਾਰੀ ਉਹਦੇ ਬਣਾ ਕੇ ਦੇ ਰਹੇ ਹਾਂ ਪੈਸਿਆਂ ਦੀਆਂ ਅਸੀਂ ਉਹਨਾਂ ਨੂੰ ਸਰਕਾਰੀ ਕਨੈਕਸ਼ਨ ਦੇ ਰਹੇ ਹਾਂ ਲਾਂਡਰਾ ਰੋਡ ਉੱਤੇ ਇਹ ਕੰਮ ਚੱਲਦਾ ਪਿਆ ਰੱਬ ਨੂੰ ਤਾਂ ਮੂੰਹ ਦਿਖਾਉਣਾ ਕਿਸੇ ਨੂੰ ਤਾਂ ਜਵਾਬ ਦੇਣਾ ਪਊ ਕਦੇ ਤਾਂ ਪਾਪਾਂ ਦਾ ਘੜਾ ਭਰਦਾ ਜੀ ਸਰਕਾਰ ਤਾਂ ਸਮਝ ਲਓ ਪ੍ਰਮਾਨ ਸਾਹਿਬ ਦੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇੱਥੇ ਕਮੇਟੀ ਜੇ ਅਕਾਲੀ ਦਲ ਦੀ ਹੈ ਇਹ ਅਕਾਲੀ ਦਲ ਵਾਲਿਆਂ ਨੂੰ ਸਬਕ ਹਲੇ ਆਇਆ ਨਹੀਂ ਹੈ ਖਬਰ ਇਹਨਾਂ ਨੇ ਕਿਵੇਂ ਸਬਕ ਲੈਣਾ ਸਾਰੇ ਪੰਜਾਬ ਨੇ ਤਾਂ ਜ਼ੀਰੋ ਕਰਤਾ ਤੁਸੀਂ ਕਿਹੜੇ ਚੱਕਰ ਚ ਹੀਰੋ ਮਿਲੀ ਭੁਗਤ ਕਰਕੇ ਹੀਰੋ ਬਣਾ ਰਹੇ ਹੋ ਮੈਨੂੰ ਪਤਾ ਨਹੀਂ ਹੈ ਕੀ ਚੱਲਦਾ ਪਿਆ ਮੈਥੋਂ ਕੁਛ ਨਹੀਂ ਲੁਕਿਆ ਜੇ ਤੁਹਾਨੂੰ ਹੋਊਗਾ ਵੀ ਮੈਨੂੰ ਪਤਾ ਨਹੀਂ ਹੈ ਮੈਡਮ ਤੁਸੀਂ ਜਿੰਨਾ ਅਪਾਰਟਮੈਂਟ ਦੀ ਗੱਲ ਕੀਤੀ ਉਹਦੇ ਸਾਹਮਣੇ ਨਾਮੀ ਸਕੂਲ ਹੈ ਮਾਈਂਟਰੀ ਉਹਦੇ ਅੱਗੇ ਲਗਾਤਾਰ ਪਾਣੀ 2 ਮਹੀਨੇ ਤੋਂ ਖੜਾ ਹੈ ਤੇ ਬਿਲਡਿੰਗ ਵੀ ਨਾਲ ਬਿਲਕੁਲ ਜੜ ਚ ਬਣ ਰਹੀ ਹੈ ਉਹਦੀ ਵੀਡੀਓਜ਼ ਵਾਇਰਲ ਕੀਤੀਆਂ ਜਾ ਰਹੀਆਂ ਲੇਕਿਨ ਕੋਈ ਐਕਸ਼ਨ ਨਹੀਂ ਐਸਡੀਐਮ ਸਾਹਿਬ ਇੱਕ ਤੇ ਜਿਹੜੀ ਆ 10 ਸਾਲ ਪੁਰਾਣਾ ਜਿਹੜਾ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਜਿੰਨੀ ਇੱਕ ਕਨਾਲ ਦੇ ਲਗਭਗ ਏਰੀਆ ਮੈਪ ਦੇ ਵਿੱਚ ਆ ਰਿਹਾ ਜਿਹੜੇ ਇਹਨਾਂ ਨੇ ਗਲਤ ਨਕਸ਼ਾ ਪਾਸ ਕੀਤਾ ਜਿਹੜਾ ਨਜਾਇਜ਼ ਕਬਜ਼ਾ ਇਹਨੂੰ ਡਿਮੋਲਿਸ਼ ਕਰਾ ਦੋ ਸ਼ਾਮ ਤੱਕ ਜਿੰਨੀ ਇੱਕ ਕਮੇਟੀ ਬਣਾ ਲਓ ਕਮੇਟੀ ਬਣਾ ਕੇ ਖਰੜ ਦੇ ਵਿੱਚ ਜਿੰਨੀਆਂ ਕਲੋਨੀਆਂ ਨੇ ਜੋ ਨਕਸ਼ਾ ਲੋਕਾਂ ਨੂੰ ਦਿੱਤਾ ਸੀ ਵੇਚਣ ਲੱਗੇ ਉਸ ਨਕਸ਼ੇ ਦੇ ਅਕੋਰਡਿੰਗ ਉੱਥੇ ਪਾਰਕ ਨੀ ਉੱਥੇ ਉਹਨਾਂ ਸੀਵਰੇਜ ਦੀ ਕਪੈਸਿਟੀ ਨੀ ਉਨੀ ਉੱਥੇ ਪਾਣੀ ਦੀ ਕਪੈਸਿਟੀ ਨੀ ਉਹਨਾਂ ਨੂੰ ਨੋਟਿਸ ਜਾਰੀ ਕਰੋ ਉਹਨਾਂ ਨਾਲ ਜੋ ਉਹਨਾਂ ਤੇ ਕਾਰਵਾਈ ਬਣਦੀ ਹੈ ਕਰੋ ਨੰਬਰ 2 ਤੇ ਜਿਹੜੀਆਂ ਆਪਣੀਆਂ ਇਹਨਾਂ ਨੇ ਨਵੀਂ ਕੰਸਟਰਕਸ਼ਨ ਕਰ ਰਹੇ ਨੇ ਇਲੀਗਲ ਹਾਈਵੇਜ਼ ਦੇ ਉੱਤੇ ਗਲਤ ਜਗ੍ਹਾ ਨੀ ਛੱਡਦੇ ਕਮਰਸ਼ੀਅਲ ਜਗ੍ਹਾ ਬਣਾ ਰਹੇ ਨੇ ਹੈਗੀ ਹਾਊਸਿੰਗ ਏਰੀਆ ਜਿੰਨੀ ਇਲੀਗਲ ਕੰਸਟਰਕਸ਼ਨ ਨਵੀਂ ਇਹਨਾਂ ਨੇ ਪਾਸ ਕੀਤੀ ਹੈ ਤੇ ਲੋਕ ਹਲੇ ਬਸੇ ਨੀ ਕਿਉਂਕਿ ਜਿੱਥੇ ਬਸ ਗਏ ਉੱਥੇ ਪੰਗਾ ਉੱਥੇ ਅਸੀਂ ਸਾਨੂੰ ਉਹ ਜਗ੍ਹਾ ਦੇ ਉੱਤੇ ਸੈੱਟ ਕਰਵਾਉਣੀ ਪੈਣੀ ਹੈ ਜਿੱਥੇ ਬਸੇ ਨੀ ਹੈ ਨਵੀਂ ਕੰਸਟਰਕਸ਼ਨ ਚੱਲ ਰਹੀ ਹੈ ਸਾਰੀ ਤੇ ਬੁਲਡੋਜ਼ਰ ਚਲਵਾਓ ਸਾਰੀ ਦੀ ਸਾਰੀ ਕੰਸਟਰਕਸ਼ਨ ਨੂੰ ਸਾਫ਼ ਕਰਵਾ ਦੋ ਟੋਟਲ ਸਟ੍ਰਿਕਟ ਹੋ ਇਹਨਾਂ ਤੇ ਸ਼ਹਿਰ ਦਾ ਪਹਿਲਾਂ ਹੀ ਜਲੂਸ ਕੱਢਤਾ ਸਾਰੇ ਦਾ ਆਲਰੇਡੀ 70 ਸਾਲਾਂ ਤੇ ਦੂਜੀਆਂ ਪਾਰਟੀਆਂ ਪਾਰਟੀ ਹੋਰ ਹੈ ਇੱਥੇ ਕਿਸੇ ਨਾਲ ਕੋਈ ਸਮਝੌਤਾ ਨਹੀਂ ਹੈ ਤੇ ਜੇ ਤੁਹਾਨੂੰ ਇਹ ਹੋਊਗਾ ਵੀ ਉੱਪਰ ਪਤਾ ਕੁਛ ਨਹੀਂ ਅਸੀਂ ਇੱਥੇ ਨਜ਼ਾਰੇ ਲੁੱਟਣੇ ਨੇ ਅਸੀਂ ਇੱਥੇ ਕਰਪਸ਼ਨ ਕਰਨ ਵਾਲਾ ਸਾਡਾ ਜਨਮ ਸਿੱਧ ਅਧਿਕਾਰ ਹੈ ਅਸੀਂ ਜੰਮੇ ਹੀ ਕਰਪਸ਼ਨ ਕਰਨ ਨੂੰ ਆ ਤਾਂ ਇਹ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਚ ਨਹੀਂ ਚੱਲਣਾ ਇਹ ਤਾਂ ਬਿਲਕੁਲ ਨਹੀਂ ਚੱਲਣਾ ਇਹ ਲੋਕ ਸਾਨੂੰ ਪਾਵਰ ਦੇਈ ਬੈਠੇ ਨੇ ਜੀ ਇਹ ਪਾਵਰ ਅਸੀਂ ਲੋਕਾਂ ਅਸੀਂ ਤੁਹਾਡੇ ਨਾਲ ਨਹੀਂ ਰਲਣਾ ਅਸੀਂ ਲੋਕਾਂ ਨਾਲ ਰਲੇ ਹੋਏ ਅਸੀਂ ਲੋਕਾਂ ਨਾਲ ਆ ਮੇਰੇ ਕੋਲੇ ਦਿਨ ਚ 25 ਤੋਂ 30 ਬੰਦੇ ਸਿਰਫ ਇਸ ਕੰਪਲੇਂਟ ਲਈ ਆਉਂਦੇ ਜੀ ਇੱਥੇ ਆ ਇਲੀਗਲ ਕੰਸਟਰਕਸ਼ਨ ਹੋ ਗਈ ਇੱਥੇ ਆ ਹੋ ਗਿਆ ਆ ਤੁਸੀਂ ਟੋਟਲੀ ਆ ਜਿਹੜਾ ਨਕਸ਼ਾ ਪਾਸ ਕੀਤਾ ਹੋਇਆ ਨਾ ਇਹ ਹੁਣ ਤੁਹਾਡੀ ਸਾਰੀ ਇਨਕੁਆਇਰੀ ਮਾਰਕ ਹੋਣੀ ਹੈ ਸਾਰਿਆਂ ਦੀ ਕਿਉਂਕਿ ਇੱਕ ਟਾਈਮ ਆਉਂਦਾ ਨਾ ਦੂਜੇ ਜਨਮ ਚ ਨਹੀਂ ਜਾਣਾ ਪੈਂਦਾ ਸਾਨੂੰ ਇਸੇ ਜਨਮ ਚ ਭੁਗਤਣਾ ਪੈਂਦਾ ਜੋ ਅਸੀਂ ਪੁੱਠੇ ਕੰਮ ਕਰਦੇ ਹਾਂ ਫਿਰ ਸਾਨੂੰ ਲੱਗਦਾ ਵੀ ਪਤਾ ਨਹੀਂ ਅਸੀਂ ਕੀ ਕਰ ਲੈਣਾ ਜਿੱਥੋਂ ਤੱਕ ਭੱਜ ਸਕਦੇ ਹੋ ਕੋਈ ਚੱਕਰ ਨਹੀਂ ਸਬੂਤਾਂ ਤੋਂ ਉੱਪਰ ਕੁਛ ਨਹੀਂ ਹੈ ਜੀ ਪਰੂਫਾਂ ਤੋਂ ਉੱਪਰ ਤੇ ਇਹ ਇੱਕ ਪਰੂਫ ਨਹੀਂ ਹੈ ਮੈਂ ਸੈਂਕੜੇ ਪਰੂਫ ਸੈਂਕੜੇ ਸੋਸਾਇਟੀਆਂ ਦੇ ਤੇ ਸੈਂਕੜੇ ਬਿਲਡਿੰਗਾਂ ਦੇ ਕੱਢ ਕੇ ਦੇਣੇ ਸੈਂਕੜੇ ਪਰੂਫ 5 ਸਾਲ ਦਾ ਪਿਛਲੇ ਦਾ ਐਸਡੀਐਮ ਸਾਹਿਬ ਸਾਰਾ ਡਾਟਾ ਕੱਢਵਾ ਲਓ 5 ਸਾਲਾਂ ਦੇ ਵਿੱਚ ਕਿੰਨੀਆਂ ਇੱਥੇ ਬਿਲਡਿੰਗਸ ਬਣੀਆਂ ਨੇ ਕਿੰਨਾ ਨੇ ਅਕੋਰਡਿੰਗਲੀ ਉੱਥੇ ਕੰਸਟਰਕਸ਼ਨ ਓਵਰ ਕੀਤੀ ਹੈ 2 ਇਮਾਰਤੀ ਬਿਲਡਿੰਗ ਕਹਿ ਕੇ 4 ਇਮਾਰਤੀ ਬਣਾਈ ਹੋਈ ਹੈ ਸਾਰੇ ਦਾ ਸਾਰਾ ਸ਼ਹਿਰ ਸਾਫ਼ ਕਰੋ ਇੱਕ ਵੀ ਗਲਤ ਨਕਸ਼ਾ ਕਮੇਟੀ ਚ ਪਾਸ ਕਰਤਾ ਕਿਸੇ ਨੇ ਵੀ ਸ਼ਾਮਲਾੜ ਦੀ ਜ਼ਮੀਨ ਤੇ ਬਿਨਾਂ ਸੀਵਰੇਜ ਤੋਂ ਬਿਨਾਂ ਪਾਰਕ ਤੋਂ ਬਿਨਾਂ ਕਿਸੇ ਗ੍ਰੀਨ ਏਰੀਏ ਚ ਗਲਤ ਨਕਸ਼ਾ ਪਾਸ ਕੀਤੇ ਇੱਥੇ ਗ੍ਰੀਨ ਏਰੀਏ ਚ ਵੀ ਨਕਸ਼ੇ ਪਾਸ ਹੋ ਰਹੇ ਨੇ
ਬੰਦੇ ਜਾਂਦੇ ਆ ਕੰਮ ਰੁਕਾਇਆ ਹੋਇਆ ਮੁੜ ਕੇ ਫੇਰ ਸ਼ੁਰੂ ਹੋ ਜਾਂਦਾ ਘੰਟੇ ਬਾਅਦ ਸਮਝ ਨੀ ਆਉਂਦੀ ਮੈਨੂੰ ਉੱਥੇ ਸ਼ੋਰੂਮ ਬਣੇ ਹੋਏ ਨੇ ਹਾਊਸਿੰਗ ਏਰੀਆ ਦੇ ਵਿੱਚ ਉਹ ਵੀ ਸ਼ਾਮਲਾਟ ਦੀ ਜ਼ਮੀਨ ਤੇ ਸਰਕਾਰ ਬਦਲੀ ਆ ਲੋਕਾਂ ਨੇ ਇਸੇ ਉਮੀਦ ਨਾਲ ਬਦਲੀ ਵੀ ਬਦਲਾ ਆਊਗਾ ਉਹ ਕਹਿੰਦੇ ਜੀ ਅਸੀਂ ਸਮਾਨ ਚੁਕਵਾ ਰਹੇ ਹਾਂ ਸਵੇਰੇ ਸਮਾਨ ਚੁਕਾ ਰਹੇ ਹਾਂ ਜਾਂਦਾ ਉੱਥੇ ਕੋਈ ਹੈ ਨੀ ਪਤਾ ਨੀ ਅੰਦਰ ਕੀ ਖਾਤੇ ਚੱਲਦਾ ਪਿਆ ਉੱਥੇ ਨਹੀਂ ਸਾਰਾ ਖਾਤੇ ਅੰਦਰ ਕਰਦੇ ਜੀ ਆਪਣਾ ਸ਼ਹਿਰ ਜਿਹੜਾ ਖਰੜਿਆ ਸਾਡਾ ਬੰਦਾ ਰਹਿ ਨੀ ਸਕਦਾ ਸਾਰੀਆਂ ਚੋਣਾਂ ਇਹਨਾਂ ਨੇ ਛੁੱਟੀਆਂ ਕਰਤੀਆਂ ਸਾਰੀਆਂ ਚੋਣਾਂ ਇਹਨਾਂ ਨੇ ਬੰਦ ਕਰਤੀਆਂ ਮੈਡਮ ਬੇਨਤੀ ਹੈ ਜੀ ਜਿਹੜਾ ਸਨੀ ਨੇ ਕਰੀਬ ਤੋਂ ਚੋਆ ਸ਼ੁਰੂ ਹੁੰਦਾ ਜੀ ਉਹਦੀ ਚੜਾਈ ਹੈਗੀ 40 ਫੁੱਟ ਤੱਕ ਜੀ ਸਰਕਾਰੀ ਲੱਠਾ ਇੱਥੇ ਮੰਗਾ ਦੇਖ ਲਓ ਜੀ ਤੇ ਉਹ ਮੌਕੇ ਤੇ 12 ਫੁੱਟ ਦੇ ਨਕਸ਼ੇ ਉਹਦੇ ਜਿੰਨੇ ਵੀ ਨਕਸ਼ੇ ਪਾਸ ਹੋਣ ਦੀ ਰੀਚੈਕਿੰਗ ਕਰਕੇ ਉਹਨੂੰ ਰੋਕਿਆ ਜਾਵੇ ਜੀ ਮੈਂ ਦੱਸਿਆ 90% ਏਰੀਆ ਉੱਥੇ ਬਣ ਗਿਆ ਜੀ ਬੰਦ ਕਰਨਾ ਨਵੀਂ ਹੋ ਰਹੀ ਹੈ ਜੀ ਅੱਜ ਪੁਰਾਣੀ ਵੀ ਹੈ ਜੀ ਵਿੱਚ ਨਵੀਂ ਆ 12 ਫੁੱਟ ਦਾ ਚੋ ਦਿਖਾ ਕੇ ਜੀ ਨਕਸ਼ਾ ਪਾਸ ਹੋ ਗਿਆ ਇਹ ਉਰੇ ਮੈਂ ਕਮੇਟੀ ਦੀ ਪਟਵਾਰੀ ਸਾਹਿਬ ਤੋਂ ਪਤਾ ਕਰੇ ਕਿ 22 ਫੁੱਟ ਦਾ ਉੱਥੇ ਉਹ ਹੈ ਜੀ ਆਪਣਾ ਦੱਸਿਆ ਵੀ ਹੈ ਜੀ ਮੌਕੇ ਤੇ ਜੇ ਅਸੀਂ ਰੋਕਦੇ ਹਾਂ ਜੀ ਤਾਂ ਜਾ ਕੇ ਉਹ ਕਹਿੰਦੇ ਵੀ ਇਹ ਮਸ਼ੀਨ ਸੈੱਟ ਕਰ ਲੋ ਜੀ ਵੀ ਸਾਨੂੰ ਕੋਈ ਅੱਛਾ ਇਹ ਨਕਸ਼ਾ ਜਦੋਂ ਮੈਂ ਰੀਚੈਕ ਕਰਵਾਇਆ ਪਹਿਲਾਂ ਨਕਸ਼ਾ ਦਿਖਾਇਆ ਵੀ ਉੱਥੇ ਜਗ੍ਹਾ ਵਿੱਚ ਆਉਂਦੀ ਨੀ ਹੈ ਦੁਬਾਰਾ ਨਕਸ਼ਾ ਪਾਸ ਕਰਵਾਉਂਦੇ ਹਾਂ ਤਾਂ ਇੱਕ ਕਨਾਲ ਦੇ ਲਗਭਗ ਥੋੜੀ ਘੱਟ ਉਹ ਤੋਂ ਇਹਨਾਂ ਦੀ ਜਗ੍ਹਾ ਨਿਕਲਦੀ ਹੈ ਇਹ ਸਾਰਿਆਂ ਦੀ ਰਿਪੋਰਟ SDM ਸਾਹਿਬ ਆਹ ਪ੍ਰੂਫ ਹੈ ਰਿਪੋਰਟ ਬਣਾਓ ਇਹਨਾਂ ਨੂੰ ਇਹਨਾਂ ਦੀ ਬਣਦੀ ਕਾਰਵਾਈ 100% ਹੋਣੀ ਚਾਹੀਦੀ ਹੈ ਸੰਬੰਧਿਤ ਮੰਤਰਾਲੇ ਨੂੰ ਭੇਜਣੀ ਵਿਜੀਲੈਂਸ ਨਾਲ ਵੀ ਮੈਂ ਗੱਲ ਕਰਦੀ ਹਾਂ ਸਾਰਾ ਦਿਨ ਇਨਕੁਆਇਰੀ ਖੋਲੂ ਕਿਉਂਕਿ ਇਹ ਗਲਤੀ ਨਹੀਂ ਹੈ ਜਿਹੜੀਆਂ ਬਿਲਡਿੰਗਾਂ ਤੁਸੀਂ ਗਲਤ ਬਣਵਾਤੀਆਂ ਉਹ ਬਿਲਡਿੰਗਾਂ ਦਾ ਅਸੀਂ ਜਿੱਥੇ ਲੋਕ ਰਹਿ ਰਹੇ ਆ ਉਹਨਾਂ ਨੂੰ ਠੀਕ ਨਹੀਂ ਕਰ ਸਕਦੇ ਅਸੀਂ ਉਹਨਾਂ ਦਾ ਕਰਾਂਗੇ ਕੀ ਲੋਕ ਤੰਗ ਆ ਨਵੀਆਂ ਬਣਦੀ ਉਹਨਾਂ ਨੂੰ ਢਾ ਦਾਂਗੇ ਕਿਸੇ ਨੇ ਸੜਕ ਖਰਾਬ ਬਣਾਤੀ ਉਹ ਵੀ ਦੁਬਾਰੇ ਬਣਾ ਦਾਂਗੇ ਜਦੋਂ ਤੁਸੀਂ ਸ਼ਹਿਰ ਗਲਤ ਵਸਾ ਦਿੱਤਾ ਉਹਦਾ ਕਰਾਂਗੇ ਕੀ ਲੋਕਾਂ ਦੀਆਂ ਜਿਹੜੀਆਂ ਪਰੇਸ਼ਾਨੀਆਂ ਨੇ ਸਾਨੂੰ ਪਤਾ ਨਾ ਉਹ ਕਿਸ ਤਰੀਕੇ ਪਰੇਸ਼ਾਨ ਨੇ ਮੈਡਮ 16 ਨੰਬਰ ਵਾਰਡ ਵਿੱਚ ਇੰਨੀ ਕੁ ਸਾਰੀਆਂ ਦੁਕਾਨਾਂ ਬਣ ਰਹੀਆਂ ਜਦੋਂ MC ਸਾਹਿਬ ਸੀਗੇ ਹੁਣ ਡੈਥ ਹੋ ਗਈ ਉਹਨਾਂ ਦੀ ਉਹਨਾਂ ਨੇ ਰੁਕਵਾਈਆਂ ਸੀ ਜਿੱਦਣ ਉਹਦੀ ਡੈਥ ਹੋਈ ਹੈ ਉਨੇ ਦਿਨਾਂ ਦੇ ਵਿੱਚ ਉੱਥੇ ਲਿੰਡਰ ਲੁੰਡਰ ਪਏ ਇੱਕ ਪਾਸੇ ਪਲਸਤਰ ਦੂਜੇ ਪਾਸੇ ਪੇਂਟ ਚੱਲ ਰਿਹਾ ਤੁਸੀਂ ਹਾਈਵੇ ਤੇ ਜਾ ਕੇ ਦੇਖ ਸਕਦੇ ਹੋ ਮਾਈਨਟਰੀ ਨੂੰ ਕੋਈ ਨਹੀਂ ਸਾਰਾ ਸਾਫ਼ ਕਰ ਦਿੰਦੇ ਪਲਸਤਰ ਅੱਜ ਤੋਂ ਬਾਅਦ ਇੱਕ ਬਿਲਡਿੰਗ ਇੱਥੇ ਇਲੀਗਲ ਪਾਸ ਕਰੋ ਮੈਮ ਇੱਕ ਸਨੀ ਕਲੇਅਰ ਦੇ ਵਿੱਚ ਪਲਾਟ ਉਹਨਾਂ ਨੇ ਮਾਰਕੀਟ ਦੇ ਵਿੱਚ ਲਾਤਾ ਤੁਹਾਡੇ ਧਿਆਨ ਚ ਹੈਗਾ ਜੀ ਹਾਂਜੀ ਮਾਰਕੀਟ ਦੇ ਵਿੱਚ ਲਾਤਾ STP ਪਲਾਂਟ ਮਾਰਕੀਟ ਦੇ ਵਿੱਚ ਐਰੋਡਲ ਮਾਰਕੀਟ ਪੈਂਦੀ ਹੈ ਜੀ ਸਾਰੇ ਦਿਨ ਕੋਈ ਰਿਕਾਰਡ ਮੰਤਰੀ ਸਾਹਿਬ ਪਿਛਲੇ SDM ਸਾਹਿਬ ਨੇ ਵਾਰਡ ਨੰਬਰ 1 ਦੇ ਵਿੱਚ 1/2 ਕਿਲੋ ਤੋਂ ਜ਼ਿਆਦਾ ਕਰਜ਼ਾ ਲਿਆ ਸੀ ਉਹ ਵੀ ਇੱਦਾਂ ਹੀ ਹੈ ਜੀ ਉਹ ਕਿਰਾਇਆ ਲੈ ਰਹੇ ਜੀ ਮਤਲਬ ਮੈਂ 5-6 ਮਹੀਨੇ ਪੂਰਾ ਟਾਈਮ ਦਿੱਤਾ ਸਾਰੇ ਸਿਸਟਮ ਨੂੰ ਵੀ ਸਰਕਾਰ ਬਦਲ ਗਈ ਹੈ ਤੁਸੀਂ ਆਪਣੇ ਆਪ ਸਰਕਾਰ ਦੇ ਅਕੋਰਡਿੰਗ ਬਦਲੋ ਪਿਛਲੀਆਂ ਸਰਕਾਰਾਂ ਅਕਾਲੀ ਦਲ ਹੋ ਗਿਆ ਕਾਂਗਰਸ ਹੋ ਗਈ ਤੁਹਾਡੇ ਤੇ ਦਬਾਅ ਪਾਉਂਦੀ ਸੀ ਸਾਡਾ ਤਾਂ ਕੋਈ ਤੁਹਾਡੇ ਨਾਲ ਲੈਣ ਦੇਣ ਨਹੀਂ ਸਾਡਾ ਤਾਂ ਕੋਈ ਦਬਾਅ ਨਹੀਂ ਅਸੀਂ ਤਾਂ ਤੰਗ ਕਰਦੇ ਅਸੀਂ ਤਾਂ ਕਹਿੰਦੇ ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਕਰੋ ਤੁਹਾਨੂੰ ਇੱਕ ਬੰਦੇ ਨੂੰ ਕਦੇ ਸਵਾਲ ਪਾਇਆ ਸੀ ਇੱਕ ਬੰਦਾ ਬਾਹ ਕੱਢ ਕੇ ਕਹਿ ਦੋ ਤੁਹਾਡੇ ਚੋ ਜਦੋਂ ਤੁਹਾਨੂੰ ਹੁਣ ਵਧੀਆ ਸਿਸਟਮ ਮਿਲ ਗਿਆ ਚੰਗੀ ਸਰਕਾਰ ਮਿਲ ਗਈ ਤੁਸੀਂ ਆਦਤ ਬਦਲਣੀ ਹੈ ਕਿ ਨਹੀਂ ਬਦਲਣੀ ਪਿਛਲੀਆਂ ਸਰਕਾਰਾਂ ਲਈ ਆਪਾਂ ਤਾਂ ਆਪਣਾ ਅਧਿਕਾਰ ਸਮਝੀ ਬੈਠੇ ਆ ਵੀ ਜੇ ਬਣ ਗਏ ਆ ਤਾਂ ਹੁਣ ਖਾਣਾ ਹੀ ਖਾਣਾ ਇਹ ਬੰਦ ਕਰਨਾ ਪੈਣਾ ਜੀ ਇਹ ਸਾਰੀ ਇਨਕੁਆਇਰੀ ਮੈਡਮ ਇਹ ਤਾਂ G+2 ਬਣਾ ਕੇ ਨਾ ਜੀ ਨੀਚੇ ਮੈਂ ਤੁਹਾਡੇ ਧਿਆਨ ਵਿੱਚ ਪਹਿਲਾਂ ਬਿਜਲੀ ਮੀਟਿੰਗ ਚ ਤੁਸੀਂ ਆਏ ਹੋ ਜਦ ਉਸ ਨੂੰ G+2 ਬਣਾ ਕੇ ਪਾਸ ਨਕਸ਼ਾ G+2 ਦਾ ਕਰਾਇਆ ਦੁਕਾਨਾਂ ਉੱਥੇ ਬਣਾ ਦੀਆਂ ਜਦ ਆਪਾਂ ਨੇ ਦੁਕਾਨ ਉੱਥੇ ਬਣ ਗਈ ਉਸ ਤੋਂ ਬਾਅਦ ਚਲੋ ਜਦ ਆਪਾਂ ਐਕਸ਼ਨ ਲਿੱਤਾ ਤਾਂ ਇਹਨਾਂ ਨੇ ਦੁਕਾਨ ਦਾ ਸ਼ਟਰ ਤਾਰ ਕੇ ਖਾਲੀ ਉਹਨੂੰ ਉਹ ਬਣਾ ਦਿਆ ਪਰ ਇਹ ਜਿਹੜੇ ਇਲੀਗਲ ਨਕਸ਼ਾ ਪਾਸ ਕਰਿਆ ਵਾ ਐਨ ਰੋਡ ਦੇ ਉੱਪਰ ਕਿੱਥੇ ਦਾ ਜੀ ਇਹ ਰਾਜ ਸਰੋਵਰ ਦੇ ਕੋਲ ਦਾ
ਐਨ ਰੋਡ ਦੇ ਉੱਪਰ ਤੁਸੀਂ ਫਲੈਟ ਪਾਸ ਕਰਦੇ ਨੇ, ਮੈਂ ਤਾਂ ਹੈਰਾਨ ਹਾਂ ਵੀ ਐਨ ਰੋਡ ਦੇ ਉੱਪਰ ਤੁਸੀਂ ਫਲੈਟ ਕਿੱਦਾਂ ਪਾਸ ਕਰ ਸਕਦੇ ਹੋ ਜਦਕਿ ਉੱਥੇ ਪਾਰਕਿੰਗ ਦੀ ਕੋਈ ਜਗ੍ਹਾ ਹੀ ਨਹੀਂ ਹੈਗੀ। ਇਹ ਟੋਟਲ ਇਨਕੁਆਇਰੀ ਖੋਲੂਗੀ, ਟੋਟਲ ਇਨਕੁਆਇਰੀ ਖੋਲ ਕੇ। ਹਾਂਜੀ ਦੱਸੋ ਮੈਮ। ਪਹਿਲਾਂ ਤਾਂ ਮੈਂ ਤੁਹਾਡਾ ਵੈਲਕਮ ਕਰਦੀ ਹਾਂ ਤੁਸੀਂ ਆ ਰਹੇ ਆ। ਮੈਂ ਤੁਹਾਨੂੰ ਇੰਨਾ ਕਹਿਣਾ ਚਾਹੁੰਦੀ, ਜਿਸ ਦਿਨ ਮੈਂ ਇਸ ਚੇਅਰ ਤੇ ਬੈਠੀ ਸੀ ਸਭ ਤੋਂ ਪਹਿਲਾਂ ਇਹ ਕਿਹਾ ਸੀ ਵੀ ਤੁਸੀਂ ਇਹ ਨਾ ਸੋਚਿਓ ਵੀ ਮੈਂ ਅਕਾਲੀ ਦਲ ਦੀ ਹਾਂ। ਮੈਂ ਕਦੇ ਕਿਸੇ ਕੰਮ ਲਈ ਇਹ ਨਹੀਂ ਪੁੱਛਿਆ ਮੇਰੇ ਕੋਲ ਕੋਈ ਕੰਮ ਲਈ ਆਜੇ ਵੀ ਇਹ ਕਿਸ ਪਾਰਟੀ ਨਾਲ ਸੰਬੰਧ ਰੱਖਦਾ, ਕਿਉਂਕਿ ਗਲਤੀ ਇਹਨਾਂ ਦੀ ਨੀ, ਗਲਤੀ ਤਾਂ ਉੱਪਰਲਿਆਂ ਦੀ ਹੁੰਦੀ ਹੈ। ਆਪਣੇ ਤਾਂ ਦੋ ਸਰਕਾਰਾਂ ਦੇ ਦੋ ਬੌਂਡ ਹੈ ਨਾ। ਦੇਖੋ ਦੇਖੋ ਬੌਂਡ ਦੀ ਗੱਲ ਨਹੀਂ ਆ, ਜਿਹੜੀਆਂ ਚੀਜ਼ਾਂ ਗਲਤ ਹੋਈਆਂ ਹੋਈਆਂ ਮਾਫੀ ਲਾਇਕ ਨਹੀਂ। ਜਿਹੜੀ ਤੁਸੀਂ ਗੈਰ ਕਾਨੂੰਨੀ ਕੰਸਟਰਕਸ਼ਨ ਕਰੀ ਬੈਠੇ ਹੋ ਇਹ ਗਲਤ ਆ, ਕਬਜ਼ੇ ਅਧੀਨ ਲਈ ਹੋਈ ਹੈ, ਤੁਹਾਡੀ ਮਿਣਤੀ ਹੋਈ ਹੈ, ਕਨਾਲ ਤੋਂ ਲਗਭਗ ਤੁਹਾਡੀ ਜਗ੍ਹਾ ਨਿਕਲਦੀ ਹੈ, ਇਹ ਬਰਦਾਸ਼ਤ ਲਾਇਕ ਨਹੀਂ ਹੈ। ਸਾਨੂੰ ਕੋਈ ਗੱਲ ਨਹੀਂ ਹੈ, ਜਿਹੜਾ ਬੰਦਾ ਸਹੀ ਕੰਮ ਕਰਦਾ ਮੈਂ ਦੂਜੀ ਪਾਰਟੀ ਵਾਲਾ ਵੀ ਐਪਰੀਸ਼ੀਏਟ ਕਰੂੰਗੀ, ਪਰ ਇਹ ਗਲਤ ਆ। ਸਿਰਫ ਇਹ ਤੁਹਾਡੀ ਫਾਈਲ ਨਹੀਂ ਹੈ ਜੀ, ਮੈਂ ਇਹ ਜਿਹੀਆਂ 100 ਫਾਈਲਾਂ ਹੋਰ ਕੱਢ ਦੂ ਜਿੱਥੇ ਇਨ੍ਹਾਂ ਨੇ ਬਿਲਡਰਾਂ ਦਾ ਗਲਤ ਕੰਮ ਪਾਸ ਕੀਤੇ ਹੋਏ ਨੇ, ਜਿੱਥੇ ਇਨ੍ਹਾਂ ਨੇ ਲੋਕਾਂ ਦੀਆਂ ਜ਼ਿੰਦਗੀਆਂ ਖਰਾਬ ਹੁੰਦੀਆਂ, ਉਨ੍ਹਾਂ ਦੇ ਬੱਚਿਆਂ ਦੀ ਜ਼ਿੰਦਗੀ ਖਰਾਬ ਹੁੰਦੀ, ਗਲੀਆਂ ਨਾਲੀਆਂ ਸੜਕਾਂ ਹਰ ਥਾਂ ਉਤੇ ਖਰੜ ਓਵਰਫਲੋ ਹੋਇਆ ਪਿਆ। ਉਨ੍ਹਾਂ ਨੂੰ ਇਸ ਗੱਲ ਦਾ ਜਾਣਕਾਰੀ ਹੋਣੀ ਵੀ ਜਿੰਨੀਆਂ ਪੰਤਾਲੇ ਜਿੰਨੀਆਂ ਚੋਆਂ ਨਿਕਲਦੀਆਂ ਸੀ ਕੰਸਟਰਕਸ਼ਨ ਕਰੀ ਚੱਲੋ, ਫਾਇਦੇ ਲਈ ਚੱਲੋ, ਗਲਤ ਨਕਸ਼ੇ ਪਾਸ ਕਰੀ ਚੱਲੋ, ਇਹ ਮੈਡਮ ਬੰਦ ਹੈ। ਆਈ ਐਮ ਵੈਰੀ ਸੋਰੀ, ਜਿੱਥੇ ਲੋਕਾਂ ਦਾ ਨੁਕਸਾਨ ਆ, ਤੁਹਾਡੀ ਮੀਟਿੰਗ ਤੁਹਾਡੀ ਸਾਰਾ ਸਸਪੈਂਡ ਕਰੂੰਗੀ ਮੈਂ। ਜਿਹੜੇ ਤੁਸੀਂ ਉਹਦੇ ਵਿੱਚ ਉਹ 58 ਕਰੋੜ ਦੇ ਇਨ੍ਹਾਂ ਨੇ ਪਾਸ ਕੀਤੇ, ਉਹਦੇ ਚ ਜਿਨ੍ਹਾਂ ਨੂੰ ਤੁਸੀਂ ਪਾਸ ਕਰਵਾਇਆ, ਜਿਨ੍ਹਾਂ ਬਿਲਡਰਾਂ ਨੇ ਸੋਸਾਇਟੀ ਦਾ 15-15, 20-20 ਕਰੋੜ ਦੇਣਾ, ਜੋ ਉਹਨਾਂ ਨੂੰ ਲਾਹੇ ਦੇਣੇ ਉਹ ਬਿਲਕੁਲ ਨੀ ਦੇਣੇ। ਅਸੀਂ ਆ ਜਿੰਨੇ ਕੱਲਾ ਐਮ ਸੀ ਮੈਨੂੰ ਲਿਖ ਕੇ ਦਊਗਾ ਮੇਰੇ ਵਾਰਡ ਚ ਕੀ ਚਾਹੀਦਾ, ਉਹਦੇ ਅਕੋਰਡਿੰਗ ਇਹਨਾਂ ਦਾ ਬਜਟ ਚਾਹੇ ਉਹ ਜਿਹੜਾ ਵੀ ਐਮ ਸੀ ਹੈ, ਕਿਸੇ ਵੀ ਪਾਰਟੀ ਕੈਂਸਲ ਕੀਤਾ, ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਕੋਈ ਵੀ ਐਮ ਸੀ ਹੈ, ਤੁਸੀਂ ਆਪਦੇ ਤੁਸੀਂ ਆਪਣੇ ਵਾਰਡ ਦੇ ਲਿਖ ਕੇ ਦਊਗੇ ਵੀ ਸਾਡੇ ਵਾਰਡ ਦੀ ਲੋੜ ਕੀ ਹੈ, ਸਾਡੇ ਵਾਰਡ ਚ ਜ਼ਰੂਰਤ ਕੀ ਹੈ, ਉਸ ਅਕੋਰਡਿੰਗ ਬਜਟ ਬਣੂਗਾ ਕਿ ਸਾਰੇ ਵਾਰਡ ਇੱਕੋ ਜਿਹੇ ਨੇ, ਸਾਰੇ ਵਾਰਡਾਂ ਨੂੰ ਬਰੋਬਰ ਉਹਨਾਂ ਦੀਆਂ ਲੋੜਾਂ ਦੇ ਆਧਾਰ ਤੇ ਪੈਸਾ ਮਿਲੂਗਾ। ਮੈਮ ਉਸ ਮੀਟਿੰਗ ਨੂੰ ਕੈਂਸਲ ਕਰ, ਉਹਨਾਂ ਨੂੰ ਚਿੱਠੀ ਕਰ ਦੋ, ਸਾਰਾ ਕੁਝ ਕੈਂਸਲ ਹੋ ਜਾਣਾ। ਗਲਤ ਕਹਿੰਦੇ ਮੈਡਮ, ਰਿਕਵੈਸਟ, ਤੁਸੀਂ ਲੋਕਾਂ ਦਾ ਨੁਕਸਾਨ ਕੀਤਾ, ਇਹ ਗਲਤ ਹੈ। ਲੋਕਾਂ ਦਾ ਰਿਕਵੈਸਟ ਕਰਦੇ ਆ ਵੀ ਉਸ ਮੀਟਿੰਗ ਨੂੰ ਕੈਂਸਲ, ਠੀਕ ਹੈ ਜੀ, ਕੈਂਸਲ ਜੋ ਅਸੀਂ ਚੰਗੇ ਤਰੀਕੇ ਨਾਲ ਮੀਟਿੰਗ ਕਰ, ਚੰਗੇ ਤਰੀਕੇ ਨਾਲ ਕਰ ਲਿਓ, ਉਸ ਤੋਂ ਬਾਅਦ ਕੋਈ ਗੱਲ ਨਹੀਂ। ਬਹੁਤ ਧੰਨਵਾਦ ਜੀ। ਐਸ ਡੀ ਐਮ ਸਾਹਿਬ ਇਹ ਕਮੇਟੀ ਬਣਾ ਕੇ ਇਨਕੁਆਇਰੀ ਖੋਲਦੇ।